ਤਾਂ ਉਹਦੇ ਦੀ ਗੱਲਾਂ ਕਰਾਂਗੇ ਅੱਜ, ਅਤੇ ਕੁਝ ਹੈ ਰੋਸਟਰ ਵੀ ਹੈ, ਆਪਾਂ ਸ਼ਰੇਆਮ ਨਾਮ ਲੈਂਦੇ ਹਾਂ, ਇਟਲੀ ਵਾਲਾ ਲਾ ਲਓ ਜਿਹੜਾ ਤੁਸੀਂ ਕਹਿੰਦੇ ਹਾਂ, ਅਤੇ ਜਿਹੜਾ ਇਟਲੀ ਵਾਲਾ ਕਹਿੰਦੇ ਹਾਂ ਤੁਸੀਂ ਜਾ ਕੇ ਦੇਖ ਤੇਰੇ 'ਤੇ ਵੀਡੀਓ ਬਣਾ ਰਿਹਾ ਤੂੰ ਸਾਨੂੰ ਕੀ ਕਹਿੰਦਾ। ਅੱਛਾ ਜੀ, ਚਲੋ ਵੀ ਸਾਨੂੰ ਗਾਲਾਂ ਕੱਢਦਾ ਹੈ, ਮੈਨੂੰ ਨਹੀਂ ਸਾਰੇ ਵਲੋਗਰਾਂ ਨੂੰ ਕੱਢਦਾ, ਮੈਂ ਮੰਨ ਗਿਆ ਅਸੀਂ ਗੱਲ ਅਸੀਂ ਇਹ ਕਰਦੇ ਹਾਂ, ਅਸੀਂ ਉਹ ਬੋਲਦੇ ਹਾਂ, ਅਸੀਂ ਇਹ ਕਰਦੇ, ਚਲੋ ਠੀਕ ਆ, ਵੀ ਕਹਿੰਦੇ ਹਾਂ ਉਹ ਸਹੀ ਆ। ਆਪਾਂ ਤੇਰੇ ਕੋਲ ਇੱਕ ਸਵਾਲ ਪੁੱਛੂੰਗਾ, ਉਹ ਸਹੀ ਆ ਅਤੇ ਮੇਰੀ ਮਾਂ ਪਿਆਰ ਨੂੰ ਗਾਲ ਕਿਉਂ ਕੱਢਦਾ, ਉਹ ਸਹੀ ਆ। ਤੁਸੀਂ ਕਹਿੰਦੇ ਹਾਂ ਉਹ ਕਹਿੰਦਾ ਵਾ ਕਿ ਬੱਚੇ ਇਹਨਾਂ ਦੇ ਨਾਂ ਦੇਖਣ, ਅੱਜ ਕੱਲ੍ਹ ਬੱਚੇ ਕੀ ਸਿੱਖ ਰਹੇ ਆ। ਅੱਛਾ, ਉਹਨੂੰ ਦੇਖ ਕੇ ਬੱਚੇ ਕੀ ਸਿੱਖ ਰਹੇ ਆ, ਮੈਨੂੰ ਵੀ ਦੱਸ ਦਿਓ ਤੁਸੀਂ। ਦੂਜੀ ਗੱਲ ਉਹ ਕਹਿੰਦਾ ਵਾ ਕਿ ਏਦਾਂ ਓਦਾਂ ਬਈ ਅਸੀਂ ਤੇਰੇ ਵਾਂਗੂ, ਇੱਕ ਗੱਲ ਕਹੂੰਗਾ ਸਿੱਧਾ ਮੈਂ ਛੱਡੀ, ਮੈਂ ਵਾਰ ਵਾਰ ਵਿੱਚ ਨਾ ਇੱਦਾਂ ਕਰ ਰਿਹਾ ਵਾ, ਪਹਿਲੇ ਸੁਣਦਾ ਤੁਸੀਂ, ਮੈਂ ਗੱਡੀ ਜਾ ਰਿਹਾ ਨਾਲ ਮੈਂ ਵੀਡੀਓ ਬਣਾ ਰਿਹਾ, ਮੈਂ ਇਕੱਲਾ ਹੀ ਸੀ ਅੱਜ, ਮੈਂ ਤਾਂ ਬਹੁਤ ਕੁਛ ਦੇਖ ਰਿਹਾ, ਤਾਂ ਕਰਕੇ ਮੈਂ ਇਕੱਲਾ ਹੀ ਵੀਡੀਓ ਬਣਾਊਂਗਾ ਬਈ। ਦੂਜੀ ਗੱਲ ਤਾਂ ਇਹ ਇਟਲੀ ਵਾਲਾ ਕਹਿੰਦਾ ਨਾ, ਆਪਾਂ ਬਈ ਤੇਰੇ ਵਾਂਗੂ ਮਾਂ ਪਿਓ ਤਾਂ ਨਹੀਂ ਆਪਣੇ ਘਰੋਂ ਕੱਢੇ, ਤੇਰੇ ਵਾਂਗੂ ਅਸੀਂ ਆਪਣੀਆਂ ਧੀਆਂ ਤਾਂ ਨਹੀਂ ਘਰੋਂ ਕੱਢਦੇ, ਤੇਰੇ ਵਾਂਗੂ ਆਪਾਂ ਮਾਵਾਂ ਭੈਣਾਂ ਗਾਲਾਂ ਤਾਂ ਨਹੀਂ ਕੱਢਦੇ, ਅਸੀਂ ਆਪਣਾ ਕਰਦੇ ਜੋ ਕਰਦੇ ਹਾਂ, ਠੀਕ ਆ। ਜੇ ਤੂੰ ਇੱਕ ਮਿੰਟ, ਤੂੰ ਪੈਸੇ ਕਮਾ ਰਿਹਾ, ਤੂੰ ਵੀ ਤਾਂ ਗਾਲਾਂ ਕੱਢ ਕੇ ਪੈਸੇ ਕਮਾ ਰਿਹਾ, ਕਿਹਨਾਂ ਤੋਂ ਕਮਾ ਰਿਹਾ, ਆਹ ਵਲੋਗਰਾਂ ਦੀ ਕਮਾ ਰਿਹਾ ਤੂੰ, ਕਦੀ ਆਹ ਵਲੋਗਰ ਨੂੰ ਬੋਲਤਾ, ਕਦੀ ਉਹ ਵਲੋਗਰ ਨੂੰ ਬੋਲਤਾ, ਕਦੀ ਇਹਦੀ ਮਾਂ ਭੈਣ ਇੱਕ ਕਰਤੀ, ਕਦੀ ਉਹਦੀ ਮਾਂ ਭੈਣ ਇੱਕ ਕਰਤੀ, ਵੀ ਤੂੰ ਹੁੰਦਾ ਕੌਣ ਤੁਹਾਡੀਆਂ ਮਾਂ ਭੈਣਾਂ ਨੂੰ ਗਾਲਾਂ ਕੱਢਣ ਵਾਲਾ, ਤੇਰੇ ਤੋਂ ਬੱਚੇ ਕੀ ਸਿੱਖ ਰਿਹਾ ਫਿਰ। ਜੇ ਸਾਨੂੰ ਦੇਖਦੇ ਆ ਨਾ, ਤੇ ਉਹੀ ਬੱਚੇ ਜਿਹੜੇ ਸਾਨੂੰ ਦੇਖਦੇ ਆ, ਉਹ ਜਾ ਕੇ ਫਿਰ ਤੈਨੂੰ ਵੀ ਦੇਖਦੇ ਆ, ਤੈਨੂੰ ਵੀ ਗਾਲ ਜਿਹੜੀ ਤੂੰ ਗਾਲਾਂ ਕੱਢਦਾ ਨਾ, ਉਹ ਵੀ ਸੁਣਦੇ ਆ, ਉਹ ਘਰੇ ਬੋਲਦੇ ਨੇ ਉਹ ਗਾਲਾਂ,